हाँ जी, सत श्री अकाल जी सारयां नूं। दोस्तों मैं अज लाइव इस करके होया कि गुरजंट सिंह करके एक बंदा है ना, वो बाहर पी आर लैण के चक्करां दे विच ना इत्थे सारयां नूं हर किसी नूं निंदी जांदा है ना, भावें कोई भी एक्स वाई जेड सिंगर आ, भावें मॉडल आ, भावें एक्टर आ, भावें कोई भी आ, है ना। तो मैं एक गल कहनी चाहुंदा, एक खालिस्तान की गल करदा। देखो खालिस्तान जे बनता साढ़े तो जिमें ननकाणा साहब गुरु घर है ना, असी गुरद्वारा साहब मत्था टेकना, जिदा असी चंडीगढ़ रहने, चंडीगढ़ तो पंचकूला जाना तो असी उत्थे मत्था टेकन जाना तो सानू वीज़ा चाहिए, साढ़े तो पहले ही साडा गुरु घर ननकाणा साहब साढ़े तो अड कर दिता गया है। मेरी एक हथ बन के बेनती है, इनू सपोर्ट ना करो, ये बकवास मार रहा। कभी मान साहब बारे, गुरदास मान जी बारे इन्हें पिछे कुछ के लिखा भी मान साहब लंडू समथिंग करके, पता नहीं की कुछ उन्हें स्टेटस पाँगा, कभी कुछ पाँगा, कदे गलत बोलता किसी सिंगर बारे, कदे हुण अपना भावें ला लो गिप्पी दलजीत बई बब्बू मान, कदे हुण अपना वीरा छोटा अपना रॉकी मेंटल कहता भी परमेश, बहुत आर्टिस्टा बारे हरेक लेडीज़ बारे गलत बोल रहा, जिदा निमरत सुनंदा काफ़ी ठीक है। एंटरटेनमेंट जरूरी है जी, अपन लोग सुनते हैं इन्हों। मेरी पिछली बार भी एक मैं एक लाइव होया कि तुसी एंटरटेनमेंट नहीं वास्ते नहीं सुनते, प्लीज़ एक रिक्वेस्ट आ थोड़े मूहे, इनू प्रमोट ना करो गुरजंट नूं, एड्डी भी गल नहीं हैगी, एड्डी एड्डी भी कहते सिस्टम नहीं खराब होया पाया पंजाब का, लोग असी भी गुरु घर मानते हैं सारे गुरु साहब न अपना साडा प्यो आहो है ना, ये कहता जी खालिस्तान बनना चाहिए, खालिस्तान जिंदाबाद। मैं अपने अपनी कौम के खिलाफ नहीं, खिलाफत नहीं करता, कौम के उल्ट नहीं हैगा, मैं खुद सिख कौम बिलोंग करदा, ठीक है जी। मेरे तो कोई जे मेरे तो पहली गल किसी कुछ गलत लफ्ज़ बोलिया गया होवे, थोड़े सारे की सपोर्ट चाहिए है, तो जे मैं कुछ गलत बोलिया गया तो वो वास्ते मेरे हाथ बन के थोड़े सारे तो माफ़ी आ जी। मैं कुछ मैं एडा वड्डा है नहीं कि किसी को मैं सीध देवां जां सीधे पासे लवां, पर एक मैं एक आर्टिस्ट होने के नाते, एक एक्टर होने के नाते ना, तो मैं सिर्फ इन्नी बेनती करदा थोड़े मूहरे, असी सोंग्स वगैरह जो सुनते हैं एंटरटेनमेंट वास्ते सुनो, ठीक है जी। पंजाब च जो ये गैंगवारा होंदियां जां कुछ हुंदा ठीक आ, कहिंदे किते ना किते जाके जे कुछ गलत हो रहा तो तुसीं उन्हां नूं प्लीज़ इग्नोर करो है ना, भी इह इह जे गाने नूं थोड़ा जिहा इग्नोर कर लो, पर एंटरटेनमेंट भी जरूरी अपनी लाइफ है ना। तो जिहड़े ये लोग ने कदे मैं उत्थे टाइम बन लिया, असी आस्ट्रेलिया चाहे असी फलानी थां आ गया, मैं गुरजंट सिंह उत्थे खड़े हाँ तू आया नहीं, ये बहुत वधिया गल कर रहा है भी यू सिर्फ पी आर चाहिए, उत्थे होर कुछ नहीं चाहिए। बब्बू मान अपना वीर है ना, तो जिन्हें भी अपने वीर होर ने सिंगर ने इन बारे गलत बोल के ये फेम इकट्ठा करना चाहता, ये अपने व्यू वधा रहा, अपने उल्ट जिन्ने भी जिन्हें भी अपने सर्कल के उल्ट ने है ना बंदे, जिदा कोई गलत बंदे कुछ क लोग अपने समाज में गंदा कर रहे, उन्होंने एक गुरजंट सिंह, मैं हाथ बन के बेनती है जी प्लीज़ इनू प्रमोट ना करो, साढ़े तो पहले ही साडा एक गुरु घर साढ़े तो दूर आ, असी सानू वीज़ा चाहिए, तो हजे भी खालिस्तान चाहते है ये, तो प्लीज़ यार दोस्तों थोड़ा जा दिमाग लाओ, तो सानू ये चीज़ा नहीं चाहिए। बाकी मैं कोई एडा वड्डा नहीं कि मैं थोनू कुछ समझा सकां, तुसीं सियाणे हो, समझदार हो, सुलझे हुए हो, तो दोस्तों एक गुरजंट सिंह जिहड़े कमेंट थले अपने वर्गे आप कर रहे हैं भी खालिस्तान जिंदाबाद जिहड़े के नारे लगते हैं, दोस्तों पंजाब पहले ही बहुत अड़चना चो निकल रहा, बहुत प्रॉब्लम्स आ रही ने, तो प्लीज़ वाहिगुरू मेहर करे इस पंजाब ते साडे ते, तो इन्हां चीज़ों तो थोड़े उत्ते उठो, तो यह जे लोगों इग्नोर करो, ठीक है जी। बाकी इनू इनू कोई टक्करिया नहीं अकल सिखाने वाला है ना, इनू गुरजंट सिंह नू मैं पंजाबी च एक गल कहनी चाहुंदा, दोस्त तू ना बंदा बन जा, तू हरेक बारे बकवास मार रहा, पर जिद्दण किते किसे दा दिमाग फिर गया ना
ਤੈਨੂੰ ਉਹ ਦਿਨ ਬੰਦਾ ਬਣਾ ਦਾਂਗੇ। ਸਮਝ ਆ ਗਈ ਤੇਰੀ? ਜੇ ਤੂੰ ਮੈਨੂੰ ਸੁਣਦਾ ਨਾ, ਆਪਣੇ ਦਿਮਾਗ 'ਚ ਇੱਕ ਗੱਲ ਪਾ ਲਾ, ਤੈਨੂੰ ਬੰਦਾ ਬਣਾ ਦਾਂਗੇ। ਬੰਦਾ ਬਣ ਜਾ, ਹਟ ਜਾ। ਹਰੇਕ ਆਰਟਿਸਟ ਨੂੰ ਤੂੰ ਗਲਤ, ਤੂੰ ਕੋਈ ਵੀ ਜਿਹਦਾ ਮਰ ਜਾ ਨਾਂ ਹੁੰਦਾ ਤੂੰ ਉਹਦਾ ਨਾਂ ਲੈ ਦਿੰਦਾ। ਹੁਣ ਪਰਮੇਸ਼ ਨੇ ਤੇਰਾ ਕੀ ਚੁੱਕਿਆ? ਤੂੰ ਤੂੰ ਪਰਮੇਸ਼ ਨੇ ਵਿਚਾਰਿਆਂ ਨੇ ਕੀ ਕੀਤਾ? ਕਦੀ ਤੂੰ ਕਿਸੇ ਬਾਰੇ ਬੋਲਦਾ? ਨਿੰਜਾ, ਸੁਨੰਦਾ, ਨਿਮਰਤ, ਕਿਸੇ ਬਾਰੇ ਵੀ ਤੂੰ ਬੋਲ ਪੈਂਦਾ ਯਾਰ? ਤੂੰ ਕਿਸੇ ਬਾਰੇ ਬਕਵਾਸ ਮਾਰੀ ਜਾਂਦਾ? ਤੂੰ ਹਟਦਾ ਹੀ ਨਹੀਂ ਯਾਰ, ਇੱਕ ਬਹੁਤ ਚਿਰ ਤੋਂ ਦੇਖੀ ਜਾਂਦੇ ਹਾਂ। ਹਟ ਜਾ, ਟਲ ਜਾ, ਠੀਕ ਆ। ਅਤੇ ਬਾਕੀ ਆਡੀਅੰਸ ਨੇ ਨਿਤਾਰਾ ਕਰਨਾ ਜੋ ਕੁਛ ਵੀ ਆ। ਤੂੰ ਜੋ ਕੁਛ ਬੋਲ ਰਿਹਾ ਨਾ, ਮੈਂ ਨਾ ਮੈਂ ਭਰਿਆ ਪਿਆ ਹਾਂ, ਮੈਨੂੰ ਵੱਟ ਚੜਿਆ ਪਿਆ ਤੇਰੇ 'ਤੇ, ਅਤੇ ਮੈਂ ਕੁਛ ਬੋਲ ਨਹੀਂ ਸਕਦਾ ਹੈ ਨਾ, ਲਾਈਵ ਵਾਂਗੂ ਗਲਤ ਨਹੀਂ ਬੋਲ ਸਕਦਾ। ਪਰ ਬੰਦਾ ਬਣ ਜਾ ਅਤੇ ਨਾ ਬੋਲ। ਗੁਰਦਾਸ ਮਾਨ ਜੀ ਉਹਨਾਂ ਦੀ ਰਿਸਪੈਕਟ ਆ, ਬੱਬੂ ਮਾਨ ਸਾਹਿਬ ਉਹਨਾਂ ਦੀ ਰਿਸਪੈਕਟ ਆ ਦਿਲੋਂ ਆ, ਅਤੇ ਤੂੰ ਇਹਨਾਂ ਬਾਰੇ ਬੋਲਦਾ ਆ, ਤੂੰ ਛਿੱਤਰ ਨਾ ਖਾ ਲਈ, ਬੰਦਾ ਬਣ ਜਾ, ਨਹੀਂ ਤੇਰਾ ਜਲੂਸ ਕੱਢ ਦਾਂਗੇ। ਸਮਝ ਗਿਆ? ਤੂੰ ਸਾਲਿਆ ਹੈ ਕੀ, ਵਰਾਇਟੀ ਕੀ ਆ ਤੂੰ, ਹੈ ਤੂੰ ਚੀਜ਼ ਕੀ ਆ? ਤੂੰ ਕਦੀ ਕਿਸੇ ਨਾਲ ਕਹਿੰਦਾ ਮੈਂ ਟਾਈਮ ਬੰਨ ਲਿਆ, ਤੂੰ ਤੂੰ ਹੈ ਕਿਸੇ ਦਾ, ਜੇ ਹੈਗਾ ਆ ਤੇ ਆ ਤੂੰ ਇੰਡੀਆ, ਤੈਨੂੰ ਬਣਾਵਾਂ ਬੰਦਾ ਤੈਨੂੰ ਮੈਂ। ਤੂੰ ਬੋਲੀ ਜਾਂਦਾ ਬਕਵਾਸ, ਮਰੀ ਜਾਂਦਾ ਤੈਨੂੰ ਸਾਲਾ ਕੋਈ, ਉਹ ਮੈਂ ਯਾਰ ਕੀ ਬੋਲਾਂ ਯਾਰ। ਬਾਕੀ ਧੀਆਂ ਭੈਣਾਂ ਮਾਵਾਂ ਸਭ ਵਿਊ ਦੇਖਦੀਆਂ, ਸਭ ਕਮੈਂਟਸ ਦੇਖਦੀਆਂ। ਬਾਕੀ ਦੋਸਤੋ ਤੁਸੀਂ ਥੱਲੇ ਜਿਹੜੇ ਕਮੈਂਟ ਕਰਦੇ ਹੋ, ਕੁਛ ਕੁ ਮੇਰੇ ਭਰਾ ਮੇਰੇ ਸੱਜਣ ਥੱਲੇ ਕਮੈਂਟ ਕਰਦੇ ਆ, ਮਾਵਾਂ ਦੀਆਂ ਗਾਲਾਂ ਲਿਖ ਦਿੰਦੇ ਆ, ਭੈਣਾਂ ਦੀਆਂ ਗਾਲਾਂ ਲਿਖ ਦਿੰਦੇ ਆ, ਵੀਰੋ ਨਾ ਕਰੋ। ਤੁਸੀਂ ਸੁਲਝੇ ਹੋਏ ਹੋ, ਤੁਸੀਂ ਸਿਆਣੇ ਹੋ, ਸਾਡੇ ਘਰ ਮਾਵਾਂ ਧੀਆਂ ਹੈਗੀਆਂ ਨੇ, ਆਪਾਂ ਨੇ ਕਦੇ ਵੀ ਇਹੋ ਜਿਹੀ ਹਰਕਤ ਨਹੀਂ ਕਰਨੀ, ਇੱਦਾਂ ਨਹੀਂ ਥੱਲੇ ਗਾਲਾਂ ਨਹੀਂ ਲਿਖਣੀਆਂ, ਆਪਣਾ ਹੀ ਜਲੂਸ ਨਿਕਲਦਾ ਆਪਣੇ। ਅਸੀਂ ਕਿਹਨੂੰ ਸਮਝਾ ਲਾਂਗੇ? ਬਾਕੀ ਮੈਂ ਕਿਸੇ ਆਪਣੀ ਕੌਮ ਦੇ ਉਲਟ ਨਹੀਂ ਹੈਗਾ, ਅਤੇ ਨਾ ਮੈਂ ਅੱਜ ਹਾਂ, ਅਤੇ ਨਾ ਮੈਂ ਕੱਲ੍ਹ ਹਾਂ, ਨਾ ਮੈਂ ਹੋਵਾਂ, ਹੈ ਨਾ। ਸਾਡੀ ਕੌਮ ਆ, ਜਕਾਰਾ ਸਿਰਫ ਸਾਡੇ ਸਤਿਗੁਰ ਦਾ ਆ। ਆਪਣੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਸਾਨੂੰ ਸਰਦਾਰੀ ਬਖਸ਼ੀ ਆ। ਅਸੀਂ ਵਾਲ ਕਟਾ ਲਏ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਨਹੀਂ, ਠੀਕ ਆ। ਇਹਨੇ ਦਾੜੀ ਰੱਖੀ ਹੋਈ ਆ, ਇਹ ਸਾਬਤ ਸੂਰਤ ਆ, ਅਤੇ ਇਹ ਬਹੁਤ ਗੁਰੂ ਸਾਹਿਬ ਨਾਲ ਜੁੜਿਆ ਹੋਇਆ। ਅਸੀਂ ਨਿਤਨੇਮ ਨਹੀਂ ਕਰਦੇ, ਇਹ ਜ਼ਿਆਦਾ ਨਿਤਨੇਮ ਕਰਦਾ, ਹਰੇਕ ਬਾਰੇ ਬਕਵਾਸ ਮਾਰਦਾ ਯਾਰ। ਤੂੰ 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 ਤਾਂ ਕਲੇਸ਼ ਕਰਾਉਣਾ ਚਾਹੁੰਦਾ ਇੱਥੇ, ਤਾਂ ਤੂੰ ਤੂੰ ਬਕਵਾਸ ਮਾਰੀ ਜਾਂਦਾ ਯਾਰ, ਤੂੰ ਬੰਦਾ ਬਣ, ਤੂੰ ਕਿਹੜੇ ਕਮੀ ਪਿਆ। ਬਾਕੀ ਨਾ ਦੋਸਤੋ, ਆਪਣੀਆਂ ਭੈਣਾਂ, ਆਪਣੀਆਂ ਧੀਆਂ, ਆਪਣੀਆਂ ਮਾਵਾਂ, ਜਾਂ ਕੋਈ ਵੀ ਆਪਣੇ ਸੱਜਣ ਫਰੈਂਡਸ ਆਪਣੀਆਂ, ਇਹ ਸਭ ਕਮੈਂਟਸ ਪੜ੍ਹਦੀਆਂ ਨੇ ਫੇਸਬੁੱਕਾਂ 'ਤੇ, ਕਿਉਂਕਿ ਸੋਸ਼ਲ ਮੀਡੀਆ ਤੁਹਾਨੂੰ ਪਤਾ ਕਿੱਥੋਂ ਤੱਕ ਪਹੁੰਚ ਚੁੱਕਿਆ। ਪਲੀਜ਼ ਯਾਰ, ਹੈ ਨਾ, ਇਗਨੋਰ ਕਰੋ ਇਸ ਬੰਦੇ ਨੂੰ, ਅਤੇ ਜਿੰਨੇ ਆਪਣੇ ਸੱਜਣ, ਜਿੰਨੇ ਵੀ ਆਪਣੇ ਸਿੰਗਰ ਭਰਾ ਨੇ, ਹੈ ਨਾ, ਤੁਸੀਂ ਵੀ ਇਹਨਾਂ ਨੂੰ ਰਿਪਲਾਈ ਕਰਨਾ ਵੀਰ ਉਹ ਬੰਦ ਕਰ ਦਿਉ। ਇਹੋ ਜਿਹੇ ਬੰਦੇ ਨੂੰ ਆਪਾਂ ਰਿਪਲਾਈ ਕਰਦੇ ਹਾਂ ਨਾ, ਇਹ ਥੱਲੇ ਲਿਖ ਦਿੰਦਾ ਗੁਰਦਾਸ ਮਾਨ ਵਰਸਿਸ ਗੁਰਜੰਟ ਸਿੰਘ, ਬੱਬੂ ਮਾਨ ਵਰਸਿਸ ਗੁਰਜੰਟ ਸਿੰਘ, ਨਿੰਜਾ ਵਰਸਿਸ ਗੁਰਜੰਟ ਸਿੰਘ, ਪਰਮੇਸ਼ ਵਰਸਿਸ ਗੁਰਜੰਟ ਸਿੰਘ, ਐਕਸ ਵਾਈ ਜੈਡ ਗੁਰਜੰਟ ਸਿੰਘ। ਯਾਰ ਇਹ ਕੀ ਚੀਜ਼ ਕੀ ਹੈ ਇਹ? ਤੂੰ ਸਰਦਾਰੀ ਨੂੰ ਲਾਜ ਲਾਤੀ, ਤੂੰ ਚੰਗਾ ਭਲਾ ਸਾਬਤ ਸੂਰਤ ਬੰਦਾ ਕਹਿੰਦੇ ਤੂੰ ਤੂੰ ਉੱਥੇ ਜੇ ਤੂੰ ਪੀ ਆਰ ਲੈਣੀ, ਹੋਰ ਵੀ ਤਰੀਕੇ ਆ ਫੇਮ ਲੈਣ ਦੇ, ਤੂੰ ਕੋਈ ਬੰਦਿਆਂ ਵਾਲੀ ਗੱਲ ਕਰ, ਤੂੰ ਜਮਾਂ ਹੀ ਸਿਰਾ ਲਾਤਾ ਯਾਰ ਉਸਤਾਦ, ਤੂੰ ਛਿੱਤਰ ਨਾ ਖਾ ਲਈ ਬਸ, ਤੈਨੂੰ ਮੈਂ ਕਿਹਾ ਬੰਦਾ ਬਣ ਜਾ। ਮੇਰਾ ਨਾਂ ਸੋਨੂੰ ਬਾਜਵਾ ਆ, ਯਾਦ ਰੱਖੀ, ਜਿੱਥੇ ਮਰਜ਼ੀ ਅਤੇ ਜਦੋਂ ਮਰਜ਼ੀ ਬੰਦੇ ਵਾਲੇ ਕੰਮ ਕਰ, ਤੈਨੂੰ ਫਿਰ ਟੱਕਰਿਆ ਨਹੀਂ ਕੋਈ ਚੱਜ ਦਾ ਬੰਦਾ। ਤੂੰ ਸਾਲਿਆ ਜਲੂਸ ਕਢਾ ਕੇ ਰੱਖਦਾ, ਤੂੰ ਹਰੇ ਤੂੰ ਆਡੀਅੰਸ ਨੂੰ, ਆਡੀਅੰਸ ਤਾਂ ਯਾਰ ਕਹਿੰਦੇ ਉਹਨਾਂ ਨੂੰ ਐਂਟਰਟੇਨਮੈਂਟ ਚਾਹੀਦਾ, ਕੋਈ ਵੀ ਚੱਕ ਕੇ ਤੁਰਿਆ ਵੀ ਅਗਲਾ ਕਹਿ ਦਿੰਦਾ ਵੀ ਯਾਰ ਹਾਂ ਚੱਲ ਯਾਰ ਇਹ ਉਲਟ ਬੋਲਿਆ, ਦੇਖੀਏ ਕੀ ਆ। ਤੂੰ ਸਾਲਿਆ ਇੰਨੇ 'ਚ ਫੀਲਿੰਗ ਲਈ ਜਾਂਦਾ, ਤੂੰ ਨਾ ਬਕਵਾਸ ਮਾਰ, ਕੱਲ੍ਹ ਨੂੰ ਆਪਣਾ ਨੁਕਸਾਨ ਕਰਾਏਗਾ, ਉਹਦਾ ਫਾਇਦਾ ਕੋਈ ਨਹੀਂ। ਸਿਆਣਾ ਬਣ ਕੇ ਰਹਿ, ਤਰੀਕੇ ਨਾਲ ਰਹਿ, ਪੰਜਾਬ ਦੇ ਤੂੰ ਪੰਜਾਬ ਕਰੀ ਜਾਂਦਾ, ਪੰਜਾਬ ਦੀ ਦੁਨੀਆ ਅਨਪੜ੍ਹ ਹੈ, ਪੜ੍ਹੀ ਲਿਖੀ ਨਹੀਂ, ਤੂੰ ਜ਼ਿਆਦਾ ਸਿਆਣਾ ਹੋ ਗਿਆ।
ਤੂੰ ਬਹੁਤ ਤਕੜਾ ਬਜ਼ੁਰਗ ਬੰਦਾ, ਜਦੋਂ ਤੇਰੇ ਘਰੇ ਵੜੇ ਸੀ ਉੱਥੋਂ ਦੇ ਕਹਿੰਦੇ ਜਿੰਨੇ ਪੰਜਾਬੀ ਗਏ ਆ, ਉਦੋਂ ਤੈਨੂੰ ਗੱਲ ਨਹੀਂ ਆਈ, ਉਦੋਂ ਭੱਜਦਾ ਫਿਰਦਾ ਸੀ, ਹਾਂਜੀ ਹਾਂਜੀ ਬਾਈ ਜੀ ਕਰਦਾ ਫਿਰਦਾ ਸੀ। ਬੰਦਾ ਬਣ ਜਾ, ਤੈਨੂੰ ਦੱਸਤੀ ਗੱਲ ਠੀਕ ਆ। ਕੁਛ ਮੇਰੇ ਵੀਰ ਸਿੰਗਰਾਂ ਦੀ ਮੈਂ ਪਿਛਲੀ ਵਾਰੀ ਇੱਕ ਗੱਲ ਕੀਤੀ ਸੀ ਕਿ ਕੁਛ ਮਾੜਾ ਨਾ ਗਾਓ, ਠੀਕ ਆ, ਐਂਟਰਟੇਨਮੈਂਟ ਵਾਸਤੇ ਸਾਡੀ ਜਿਹੜੀ ਆਡੀਅੰਸ ਆ ਬਹੁਤ ਘੱਟ ਸੁਣਦੀ ਆ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਵੀਰੋ ਜੇ ਕੁਛ, ਕਿਉਂਕਿ ਹੁਣ ਬਹੁਤ ਪਹਿਲਾਂ ਨਾਲੋਂ ਬਹੁਤ ਸੁਧਾਰ ਵੀ ਆ, ਚਲੋ ਹੁਣ ਹੁਣ ਬਾਈ ਜੀ ਗਾਣੇ ਤਾਂ ਗਾਉਣੇ ਹੀ ਆ, ਦੇਖੋ ਇੰਜੋਏ ਤਾਂ ਹਰ ਬੰਦਾ ਚਾਹੁੰਦਾ, ਆਪਾਂ ਡਿਸਕ ਜਾਂਦੇ ਹਾਂ, ਕਿਸੇ ਵਿਆਹ ਸ਼ਾਦੀ 'ਤੇ ਜਾਂਦੇ ਹਾਂ, ਹੁਣ ਬਿਨਾਂ ਮਿਊਜ਼ਿਕ ਤੋਂ ਤਾਂ ਆਪਾਂ ਰਹਿ ਨਹੀਂ ਸਕਦੇ। ਦੇਖੋ ਮੈਂ ਕੁਛ ਮਾੜਾ ਕਿਸੇ ਬਾਰੇ ਬੋਲ ਗਿਆ ਤਾਂ ਮੇਰੇ ਨਾ ਆ ਦੇਖੋ, ਮੈਂ ਸਿਰ ਝੁਕਾ ਕੇ ਤੁਹਾਡੇ ਸਾਰਿਆਂ ਤੋਂ ਮਾਫ਼ੀ ਮੰਗਦਾ ਹਾਂ, ਮੈਂ ਕੋਈ ਬਹੁਤ ਵੱਡਾ ਸੁਲਝਿਆ ਨਹੀਂ ਹੈਗਾ, ਪਰ ਇਸ ਬੰਦੇ ਨੂੰ ਨਾ ਤੈਨੂੰ ਮੈਂ ਦੱਸਦੀ ਗੱਲ, ਤੂੰ ਬੰਦਾ ਬਣ ਜਾ ਬਸ ਯਾਰ। ਮੈਂ ਨਾ ਕੁਛ ਬੋਲ ਹੀ ਨਹੀਂ ਸਕਦਾ, ਮੈਂ ਕਿਹਾ ਮੈਂ ਲਾਈਵ ਹੋਇਆ, ਜੇ ਕੋਈ ਬੰਦਾ ਹੋਰ ਹੋਵੇ ਨਾ ਤੇਰਾ ਜਲੂਸ ਕੱਢ ਦੇਵੇ। ਬਾਕੀ ਮੈਂ ਕੋਈ, ਮੇਰਾ ਕੋਈ ਤੂੰ ਦੁਸ਼ਮਣ ਨਹੀਂ ਆ, ਪਰ ਜੇ ਤੂੰ ਹਟਣਾ ਨਹੀਂ ਨਾ ਫਿਰ ਤੂੰ ਮੇਰਾ ਸਕਾ ਵੀ ਹੈ ਨਹੀਂ, ਇਸ ਕਰਕੇ ਬੰਦਾ ਬਣ। ਅਤੇ ਵੀਰੋ ਤੁਸੀਂ ਆਪ ਸਿਆਣੇ ਬਣੋ, ਇਹੋ ਜਿਹੇ ਨੂੰ ਕਦੀ ਸ਼ੇਅਰ ਕਰਦੇ ਹੋ ਤੁਸੀਂ, ਇਹਦੇ ਲਾਈਕ ਵਧਾਈ ਜਾਂਦੇ ਹੋ, ਅਨਲਾਈਕ ਕਰੋ ਪਹਿਲਾਂ ਤਾਂ ਇਹਦਾ ਪੇਜ ਅਨਲਾਈਕ ਕਰੋ, ਇਹਦੇ ਜਿਹੜੇ ਵਿਊ ਕਿ ਤੁਸੀਂ ਇਹਨੂੰ ਦੇਖਦੇ ਹੋ, ਇਹ ਬਕਵਾਸ ਮਾਰਦਾ ਜਿਹੜਾ ਕੁੱਤਾ ਸਾਲਾ, ਇਹ ਕੁੱਤਾ ਭੌਂਕਦਾ ਭੌਂਕੀ ਹੋ ਜਾਂਦਾ, ਹਰੇਕ ਬਾਰੇ ਗਲਤ ਬੋਲਦਾ, ਹਰੇਕ ਨੂੰ ਕਹਿੰਦਾ ਇਹ ਉਹ ਐਂ, ਤੂੰ ਸਾਲਾ ਕੀ ਚੀਜ਼ ਆ, ਤੂੰ ਨਾਮ ਲਿਆ, ਤੂੰ ਗਾਤਰਾ ਪਾਇਆ, ਤੈਨੂੰ ਸ਼ਰਮ ਚਾਹੀਦੀ ਆ, ਤੂੰ ਸਾਰੀ ਆਡੀਅੰਸ ਤੂੰ ਉਲਟ ਪੁਲਟ ਪਾਸੇ ਲਾ ਰਿਹਾ, ਤੂੰ ਆਰਟਿਸਟ ਨੂੰ, ਤੂੰ ਆਰਟਿਸਟ ਰੱਬ ਦਾ ਰੂਪ ਹੁੰਦੇ ਆ, ਤੁਸੀਂ ਯਾਰ ਰਿਸਪੈਕਟ ਕਰੋ ਆਰਟਿਸਟ ਦੀ, ਇਹ ਨਹੀਂ ਕਿ ਤੁਸੀਂ ਗਲਤ ਪਾਸੇ ਲਾਓ ਹਰੇਕ ਨੂੰ ਲਾਈਫ 'ਚ ਨਾ। ਹੋਰ ਬਹੁਤ ਚੀਜ਼ਾਂ ਨੇ ਜਿਹਦੇ ਕਰਕੇ ਅਸੀਂ ਫੇਮ ਲੈ ਸਕਦੇ ਹਾਂ, ਤੂੰ ਚੰਗਾ ਕੰਮ ਕਰ, ਕੋਈ ਕਰਕੇ ਵਿਖਾ ਦੁਨੀਆ ਨੂੰ, ਤੂੰ ਕਰਦਾ ਵੀ ਕੁਛ ਹੈ ਨਹੀਂ, 6 ਮਹੀਨੇ ਸਾਲ ਤੋਂ ਤੈਨੂੰ ਦੇਖੀ ਜਾਣਾ, ਤੂੰ ਕੁੱਤੇ ਵਾਂਗੂ ਭੌਂਕੀ ਜਾਂਦਾ, ਭੌਂਕੀ ਤੁਰੀ ਜਾਂਦਾ, ਇਦੋਂ ਵੱਧ ਮੈਂ ਤੈਨੂੰ ਕੁਛ ਨਹੀਂ ਸਮਝਾਉਣਾ, ਸਿਆਣਾ ਬਣ ਜਾ, ਨਹੀਂ ਜੁੱਤੀ ਬਹੁ ਫਿਰੂ ਤੇਰੇ, ਤੈਨੂੰ ਦੱਸਤੀ ਗੱਲ। ਮੈਂ ਇਹ ਨਹੀਂ ਕਹਿੰਦਾ ਪਰਮੀਸ਼ ਮੇਰਾ ਭਰਾ ਆ, ਇਸ ਕਰਕੇ ਬੋਲਦਾ, ਬੱਬੂ ਬਾਈ ਹੋਰਾਂ ਦੀ ਰਿਸਪੈਕਟ ਆ, ਗੁਰਦਾਸ ਮਾਨ ਸਾਹਿਬ ਦੀ ਰਿਸਪੈਕਟ ਆ, ਵੱਡੇ ਨੇ, ਸੀਨੀਅਰ ਨੇ ਸਾਡੇ ਤੋਂ, ਉਹਨਾਂ ਨੂੰ ਲੋਕ ਯਾਰ ਪੈਰੀਆਂ ਹੱਥ ਲਾਉਂਦੇ ਆ, ਨਿੰਜਾ ਆਪਣਾ ਵੀਰ ਆ, ਤੂੰ ਨਿੰਜੇ ਬਾਰੇ ਬੋਲਦਾ, ਤੂੰ ਸਾਲਿਆ ਤੂੰ ਹਰੇਕ ਬਾਰੇ ਬੋਲਦਾ, ਤੂੰ ਤੂੰ ਤੈਨੂੰ ਕੋਈ ਬੰਦਾ ਨਹੀਂ ਟੱਕਰਿਆ ਮੈਨੂੰ, ਮੈਂ ਤੈਨੂੰ ਦੱਸੀ ਆ ਨਾ, ਤੂੰ ਹਟ ਜਾ। ਸੋਨੂੰ ਬਾਜਵਾ ਮੇਰਾ ਨਾਂ ਆ, ਜੇ ਤੈਨੂੰ ਤਕਲੀਫ ਆ, ਮੇਰੇ ਪੇਜ 'ਤੇ ਮੇਰਾ ਨੰਬਰ ਆ, ਤੈਨੂੰ ਜੇ ਤਕਲੀਫ ਆ ਜਦੋਂ ਮਰਜ਼ੀ ਫੋਨ ਲਾ ਲਈ, ਜਿੱਦਣ ਮੇਰਾ ਵੀਜ਼ਾ ਆ ਗਿਆ ਨਾ ਤੇਰੇ ਕੋਲ ਇੱਥੇ ਆਉਣ ਦਾ, ਉੱਦਣ ਤੈਨੂੰ ਮੈਂ ਦੱਸੂ, ਤੂੰ ਬੰਨੀ ਟਾਈਮ, ਫਿਰ ਤੂੰ ਟਾਈਮ ਬੰਨਦਾ ਨਾ, ਤੈਨੂੰ ਮੈਂ ਦਿਖਾਉਂ ਟਾਈਮ ਕਿਵੇਂ ਬੰਨੀ ਦਾ, ਸਾਲਿਆ ਤੇਰਾ ਜਲੂਸ ਨਾ ਕੱਢਦਾ, ਭੌਂਕਣੋ ਨਹੀਂ ਹਟਦਾ ਤੂੰ। ਹੁਣ ਪਿੱਛੇ ਦੇ ਗਰੇਵਾਲ ਨੂੰ ਤੂੰ ਕਹਿੰਦੇ, ਜਦੋਂ ਪਿੱਛੇ ਦੇ ਉਹਦੇ ਨਾਲ ਤੂੰ ਬਕਵਾਸ ਮਾਰਦਾ ਸੀ, ਭਰਾ ਆ ਆਪਣਾ ਉਹ, ਅਤੇ ਇਸ ਕਰਕੇ ਨਹੀਂ ਮੈਂ ਬੋਲਦਾ ਕਿ ਭਰਾ ਆ ਯਾਰ, ਰਾਈਟਰ ਆ ਬੰਦਾ ਵਧੀਆ ਆਰਟਿਸਟ ਆ, ਐਂਟਰਟੇਨ ਵੀ ਕਰਨਾ ਯਾਰ ਅਸੀਂ, ਕਹਿੰਦੇ ਇਹ ਥੋੜ੍ਹਾ ਨਾ ਵੀ ਹੁਣ ਸਭ ਹੁਣ ਘਰੇ ਬਹਿ ਜਾਈਏ, ਗਾਉਣ ਨੂੰ ਕੁਛ ਤਾਂ ਚਾਹੀਦਾ, ਆਰਟਿਸਟ ਬੰਦਾ ਤੂੰ ਯਾਰ, ਤੂੰ ਜੇ ਤੂੰ ਬਾਹਲੀ ਤੇਰੀ ਗੱਲ ਆ, ਤੂੰ ਤੂੰ ਤਰੀਕੇ ਨਾਲ ਗੱਲ, ਤੂੰ ਕਿਸੇ ਦਾ ਨਾਂ ਕਿਉਂ ਲੈਣਾ, ਤੂੰ ਆਪਣੇ ਤੱਕ ਕੰਮ ਰੱਖ, ਆਪਣੇ ਤੱਕ ਮਤਲਬ ਰੱਖ। ਜੇ ਮੈਂ ਵੀ ਕੋਈ ਕੁਛ ਪਿਛਲੀ ਵਾਰੀ ਬੋਲਿਆ ਸੀ ਨਾ, ਜੇ ਕੋਈ ਗੱਲ ਸੀ, ਮੈਂ ਆਪਣੇ ਸੱਜਣਾਂ ਨੂੰ ਕੋਈ ਗੱਲ ਉਹਨਾਂ ਤੱਕ ਮੈਸੇਜ ਲਾਉਣਾ ਸੀ, ਮੈਂ ਕਿਸੇ ਦਾ ਨਾਂ ਨਹੀਂ ਲਿਆ ਸੀ, ਇਨਡਾਇਰੈਕਟਲੀ ਉਹਨਾਂ ਨੂੰ ਕਿਹਾ ਸੀ ਵੀਰੇ ਵੀ ਥੋੜ੍ਹਾ ਜਿਹਾ ਤਰੀਕੇ ਨਾਲ ਕੋਈ ਸਿਸਟਮ ਨਾਲ ਗਾਲੋ, ਕੋਈ ਵਧੀਆ ਗਾਲੋ ਵੀ, ਜਿਹਦੇ ਕਰਕੇ ਆਪਣੇ ਚਲੋ ਆਪਣੇ ਆਪਣੇ ਭਰਾ ਨੇ, ਆਪਣੇ ਸੱਜਣ ਨੇ ਜੇਲ੍ਹਾਂ ਭਰੀਆਂ ਪਈਆਂ, ਕੋਈ ਗੈਂਗਸਟਰ, ਕੋਈ ਕੁਛ ਪਤਾ ਨਹੀਂ ਕੀ ਨਾਂ, ਲੋਕ ਆਪਣੇ ਜਿੰਨੇ ਨਵੇਂ ਮੁੰਡੇ ਉੱਠੇ ਆ ਉਹ ਸਾਰੇ ਇਹੀ ਫੀਲਿੰਗ ਲਈ ਜਾਂਦੇ, ਪਤਾ ਨਹੀਂ ਅਸੀਂ ਕੀ ਗੈਂਗਸਟਰ ਬਣ ਗਏ, ਕੀ ਗੈਂਗਸਟਰ ਬਣ ਗਏ ਵੀਰੇ, ਤੁਸੀਂ ਆਪਣਾ ਅੱਗਾ ਮਾਰ ਲਿਆ, ਅਸੀਂ ਆਪਣੇ ਮਾਂ ਪਿਓ ਨੂੰ ਮਿਲ ਸਕਦੇ ਹਾਂ, ਅਸੀਂ ਆਪਣੇ ਪਰਿਵਾਰ ਤੋਂ ਕਿੰਨੇ ਦੂਰ ਹੋ ਗਏ ਹਾਂ, ਸਾਡੀਆਂ ਭੈਣਾਂ ਉਹ ਵੀ ਰੱਖੜੀ ਬੰਨਣ ਨੂੰ ਤਰਸਦੀਆਂ, ਉਹ ਵੀ ਕਹਿੰਦੀਆਂ ਸਾਡਾ ਭਰਾ ਸਾਡੇ ਵਿੱਚ ਹੋਵੇ, ਕੋਈ ਕੋਈ ਸੁੱਖ, ਕੋਈ ਘਰੇ ਵਿਆਹ ਸ਼ਾਦੀ ਸਾਡਾ ਧੀ ਪੁੱਤ ਘਰ ਹੋਵੇ, ਅਸੀਂ ਜੇਲ੍ਹਾਂ 'ਚ ਬੈਠੇ ਹਾਂ ਦੋਸਤੋ। ਵੀਰੋ ਦੇਖੋ ਮੈਂ ਵੀ ਬਹੁਤ ਗਲਤੀਆਂ ਕੀਤੀਆਂ, ਮੈਂ ਅੱਜ ਆਪਦੇ ਸਿਸਟਮ 'ਚ ਠੀਕ ਹਾਂ, ਮੈਂ ਆਪਣੇ ਪਰਿਵਾਰ ਨੂੰ ਮਿਲਦਾ ਹਾਂ,
ਆਪਣੇ ਕੁਛ ਸੱਜਣ ਸਾਥੀ ਸਾਡੇ ਕੋਲੋਂ ਦੂਰ ਹੋ ਗਏ। ਸਿਰਫ ਮਾੜੇ ਕੰਮਾਂ ਮਾੜਾ ਕਰਮ ਬਾਈ ਜੀ ਕਦੇ ਵੀ ਬੰਦੇ ਨੂੰ ਅੱਗੇ ਲੈ ਕੇ ਨਹੀਂ ਜਾਂਦਾ। ਚੰਗੇ ਕਰਮ ਕਰੋ, ਚੰਗਾ ਕੰਮ ਕਰੋ, ਚੰਗਿਆਂ ਨਾਲ ਜੁੜੋ, ਚੰਗਾ ਸੁਣੋ। ਮੈਂ ਇਹ ਨਹੀਂ ਕਹਿੰਦਾ ਮਾੜਾ ਸੁਣੋ, ਰਿਸਪੈਕਟ ਕਰੋ, ਲੇਡੀਜ਼ ਦੀ ਰਿਸਪੈਕਟ ਕਰੋ, ਅਵੋਇਡ ਕਰੋ ਡਰੱਗ ਨੂੰ। ਤੁਸੀਂ ਚੰਗੇ ਲੋਕ ਹੋ, ਚੰਗੀ ਤੁਹਾਡੀ ਸੁਸਾਇਟੀ ਆ, ਚੰਗੀ ਤੁਸੀਂ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਚੰਗਾ ਤੁਹਾਡਾ ਪਰਿਵਾਰ ਆ। ਕਿਉਂ ਆਪਾਂ ਇਹ ਕੁੱਤੇ ਕੰਜਰ ਕੰਮਾਂ 'ਚ ਪਏ ਹਾਂ? ਆਪਣੇ ਤੁਸੀਂ ਵਧੀਆ ਫਨ ਕਰਨਾ, ਤੁਸੀਂ ਕਹਿੰਦੇ ਸ਼ੋ ਡੈਸਕ ਵਗੈਰਾ ਕਿਤੇ ਘੁੰਮੋ ਫਿਰੋ ਯਾਰ, ਆਜ਼ਾਦੀ ਕੋਈ ਚੀਜ਼ ਹੁੰਦੀ ਆ, ਸਿਆਣੇ ਬਣੋ ਵੀਰੇ। ਬਾਕੀ ਜਿਹੜੇ ਥੱਲੇ ਆਹ ਕੋਈ ਗਾਲਾਂ ਲਿਖਦਾ ਆ ਜਾਂ ਕੋਈ ਵੀਰੇ ਆਪਣੀਆਂ ਗਾਲ ਮੈਨੂੰ ਵੀ ਆਉਂਦੀ ਆ ਕੱਢਣੀ, ਹਿੱਕ 'ਚ ਵੱਜਣਾ ਮੈਨੂੰ ਵੀ ਆਉਂਦਾ, ਲੜਨਾ ਮੈਨੂੰ ਵੀ ਆਉਂਦਾ। ਮੈਂ ਸਭ ਕੁਛ ਕਰਕੇ ਛੱਡ ਕੇ ਜੇ ਮੈਂ ਛੱਡਿਆ, ਮੈਂ ਆਪਣਾ ਪਹਿਲਾਂ ਪਰਿਵਾਰ ਆ, ਸਾਨੂੰ ਕਿਸੇ ਤੋਂ ਕੋਈ ਲੈਣ ਦੇਣ ਨਹੀਂ ਹੈਗਾ। ਮੈਂ ਫਿਲਮਾਂ ਕਰਦਾ, ਮੈਂ ਗਾਣੇ ਗਾਉਂਦਾ, ਮੈਂ ਸਿੰਗਰ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ, ਮੈਂ ਸਿੰਗਰ ਨਹੀਂ ਹੈਗਾ। ਮੈਂ ਵੀਰੇ ਸਿੰਗਿੰਗ ਦੇ ਵਿੱਚ ਆਪਣਾ ਸ਼ੌਂਕ ਪੂਰਾ ਕਰਦਾ, ਠੀਕ ਆ। ਮੈਂ ਐਜ਼ ਏ ਐਕਟਰ ਆਪਣਾ ਕੰਮ ਕਰਦਾ, ਠੀਕ ਆ। ਤੁਸੀਂ ਮੈਨੂੰ ਐਕਸੈਪਟ ਕਰਦੇ ਹੋ ਤਾਂ ਕਹਿੰਦੇ ਸਿੰਗਿੰਗ ਲਾਈਨ ਦੇ ਵਿੱਚ, ਅਤੇ ਮੈਂ ਕਦਾ ਹੋਰ ਗਾ ਲੂੰਗਾ, ਨਹੀਂ ਤਾਂ ਵੀਰੇ ਮੈਂ ਤਾਂ ਆਪਣੀ ਐਕਟਿੰਗ ਕਰਨੀ ਆ, ਐਕਟਿੰਗ ਕਰ ਰਿਹਾ। ਪਰ ਜਿਹੜੇ ਆ ਬਕਵਾਸ ਮਾਰਦਾ ਨਾ, ਮੈਂ ਗਾਲ ਨਹੀਂ ਕੱਢਦਾ। ਮੇਰੀ ਹੱਥ ਬੰਨ ਕੇ ਬੇਨਤੀ ਆ, ਇੱਕ ਗਾਲਾਂ ਕਮੈਂਟਾਂ ਦੇ ਵਿੱਚ ਜਿਹੜੇ ਆਹ ਥੱਲੇ ਕਹਿੰਦੇ ਆਪਣੇ ਸਿੰਗਰ ਭਰਾਵਾਂ ਨੂੰ ਜਾਂ ਆਪਣੇ ਐਕਟਰ ਸਾਰੇ ਐਕਸ ਵਾਈ ਜ਼ੈਡ ਸਾਰਿਆਂ ਨੂੰ ਜਿਹੜੀਆਂ ਗਾਲਾਂ ਕੱਢਦੇ ਆ ਥੱਲੇ, ਇਹਨਾਂ ਦੋ ਚਾਰ ਦਸ ਪੰਦਰਾਂ ਵੀਹ ਪੱਚੀ ਪੰਜਾਹ ਬੰਦਿਆਂ ਕਰਕੇ ਹੋਰ ਬੰਦਿਆਂ ਦੇ ਉੱਤੇ ਗਲਤ ਕਹਿੰਦੇ, ਪਤਾ ਕੀ ਆ ਇਹ ਅਸਰ ਜਿਹੜਾ ਗਲਤ ਪੈਂਦਾ ਜਾ ਰਿਹਾ ਨਾ, ਇਹ ਪੰਜਾਬ ਨੂੰ ਆਪਣੀ ਗਲਤੀ ਕਰਕੇ ਅਸੀਂ ਪਿੱਛੇ ਜਾ ਰਹੇ ਹਾਂ, ਠੀਕ ਆ ਜੀ। ਹੁਣ ਦੱਸੋ ਮੈਨੂੰ ਗੱਲ ਦਾ ਜਵਾਬ ਦਿਓ ਵੀ ਅਸੀਂ ਜੇ ਖਾਲਿਸਤਾਨ ਬਣਾਉਂਦੇ ਹਾਂ, ਕਹਿੰਦੇ ਜੀ ਖਾਲਿਸਤਾਨ ਜ਼ਿੰਦਾਬਾਦ, ਕੱਲ੍ਹ ਨੂੰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਅਸੀਂ ਆਪ ਹੀ ਕਹਿੰਦੇ ਆਪਣਾ ਕਹਿੰਦੇ ਕਣਕ ਬੀਜੀ ਆਪ ਹੀ ਖਾ ਲਈ ਨਾ, ਸਾਨੂੰ ਫੰਡ ਕਿੱਥੋਂ ਹੋਊਗਾ? ਮੈਨੂੰ ਜਵਾਬ ਦਿਓ ਵੀਰੇ, ਮੈਂ ਹੱਕ 'ਚ ਹਾਂ, ਅਸੀਂ ਆਪਣੀ ਕੌਮ ਦੇ ਹੱਕ 'ਚ ਹਾਂ। ਅਸੀਂ ਵੀ ਕਹਿੰਦੇ ਅਸੀਂ ਕੌਮ ਨੂੰ ਕਹਿੰਦੇ ਰਿਸਪੈਕਟ ਕਰਦੇ ਹਾਂ, ਅਸੀਂ ਆਪਣੀ ਕੌਮ ਦੀ, ਸਾਡੇ ਗੁਰੂਆਂ ਪੀਰਾਂ ਦੀਆਂ ਸ਼ਹਾਦਤਾਂ, ਸਾਡੇ ਗੁਰੂਆਂ ਪੀਰਾਂ ਦਾ ਦਿੱਤਾ ਸਾਨੂੰ ਵਰ ਅਸੀਂ ਕਦੇ ਨਹੀਂ ਭੁੱਲ ਸਕਦੇ। ਪਰ ਵੀਰੇ ਮੇਰੇ ਦੋਸਤੋ, ਮੇਰੀ ਹੱਥ ਬੰਨ ਕੇ ਬੇਨਤੀ ਆ, ਸਿਆਣੇ ਬਣੋ, ਮੇਰੀ ਰਿਕੁਐਸਟ ਆ ਸਿਆਣੇ ਬਣੋ। ਇਹੋ ਜਿਹੇ ਲੰਡੂ ਬੰਦਿਆਂ ਨੂੰ ਨਾ ਨਾ ਸਿਰਾ ਚੜਾਓ, ਨਾ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਮੇਰੀ ਇੱਕੋ ਬੇਨਤੀ ਆ ਜੀ ਤੁਹਾਡੇ ਅੱਗੇ। ਬਾਕੀ ਤੈਨੂੰ ਗੁਰਜੰਟ ਸਿੰਘ ਪੰਜਾਬੀ 'ਚ ਇੱਕ ਵਾਰੀ ਫਿਰ ਸਮਝਾ ਰਿਹਾ, ਤੂੰ ਧੱਕੇ ਚੜ ਗਿਆ ਨਾ, ਤੇਰਾ ਜਲੂਸ ਕੱਢੂੰ, ਤੇਰਾ ਜਲੂਸ ਮੈਂ ਕੱਢੂੰ, ਹੋਰ ਪਤਾ ਨਹੀਂ ਮੈਨੂੰ ਕਿਸੇ ਦਾ, ਤੇਰਾ ਜਲੂਸ ਮੈਂ ਕੱਢੂੰ, ਠੀਕ ਆ। ਸੋਨੂੰ ਬਾਜਵਾ ਮੇਰਾ ਨਾਂ ਆ, ਯਾਦ ਰੱਖੀ, ਮੈਂ 10 ਵਾਰੀ ਨਾਂ ਲੈ ਲਿਆ, ਇਹ ਆਪਣੇ ਕੰਨਾਂ 'ਚ ਪਾ ਲਾ ਗੱਲ, ਤੈਨੂੰ ਬੰਦਾ ਮੈਂ ਬਣਾਊ। ਤੂੰ ਸਾਲਾ ਜਿਹੜਾ ਜਲੂਸ ਕੱਢਿਆ, ਤੂੰ ਤੀਜੇ ਦਿਨ ਭੈਣ ਤੀਜੇ ਦਿਨ ਤੂੰ ਚੱਕ ਕੇ ਤੂੰ ਮਾਨ ਸਾਹਿਬ ਦੇ ਉਲਟ ਕਿੱਦਾਂ ਬੋਲਿਆ, ਗੁਰਦਾਸ ਮਾਨ ਸਾਹਿਬ ਦੇ ਉਲਟ ਕਿਵੇਂ ਬੋਲਿਆ ਤੂੰ, ਤੂੰ ਬੱਬੂ ਮਾਨ ਸਾਹਿਬ ਦੇ ਉਲਟ ਕਿਵੇਂ ਬੋਲਿਆ ਤੂੰ, ਓਏ ਤੇਰੀ ਔਕਾਤ ਕੀ ਓਏ, ਲੱਚਰ ਤਾਂ ਸਾਲਿਆ। ਕਹਿੰਦੇ ਤੈਨੂੰ ਜ਼ਿਆਦਾ ਪਤਾ, ਤੂੰ ਬਾਹਲੀ ਨੌਲੇਜ ਰੱਖਦਾ ਇਹਨਾਂ ਚੀਜ਼ਾਂ ਦੀ, ਸਾਲਿਆ ਤੂੰ ਮੇਰੇ ਬਾਰੇ ਬੋਲਦਾ, ਤੂੰ ਹਰੇਕ ਬਾਰੇ ਬੋਲਦਾ, ਤੇਰੇ ਨਾਲੋਂ ਹਰਮਨ ਚੀਮੇ ਵਰਗੇ 200 ਗੁਣਾ ਚੰਗੇ ਨੇ, ਵਿਚਾਰੇ ਲੋਕਾਂ ਨੂੰ ਹਸਾਉਂਦੇ ਤਾਂ ਹੈ, ਖੁਸ਼ੀਆਂ ਤਾਂ ਦਿੰਦੇ ਆ, ਤੂੰ ਬਕਵਾਸ ਮਾਰਨ ਨੂੰ ਨਹੀਂ ਹਟਦਾ, ਕੁੱਤੇ ਵਾਂਗੂ ਭੌਂਕੀ ਜਾਂਦਾ। ਸਿਆਣਾ ਬਣ, ਬਾਕੀ ਖੁਸ਼ੀਆਂ ਦਿਓ, ਸੁਣ ਗਿਆ, ਖੁਸ਼ੀਆਂ ਵੰਡ, ਖੁਸ਼ੀਆਂ ਮੇਰੀ ਗੱਲ ਸੁਣ। ਅਤੇ ਇੱਕ ਗੱਲ ਤੈਨੂੰ ਹੋਰ ਦੱਸ ਦਿੰਦਾ, ਤੂੰ ਆ ਤੀਜੇ ਦਿਨ ਚੱਕ ਕੇ ਤੂੰ ਫੇਸਬੁੱਕ 'ਤੇ ਲਾਈਵ ਹੋ ਕੇ ਕਹਿ ਦਿੰਦਾ, ਮੈਂ ਉੱਥੇ ਟਾਈਮ ਬੰਨਿਆ, ਆ ਜਾਓ, ਆਹ ਦੇਖੋ ਯਾਰੋ, ਆਹ ਦੇਖੋ ਅਸੀਂ ਖੜ੍ਹੇ ਹਾਂ, ਉਹ ਆਏ ਨਹੀਂ, ਓਏ ਉਹ ਸਿਆਣੇ ਆ ਕਿ ਅਸੀਂ ਤੇਰੇ ਵਰਗੇ ਲੰਡੂ ਬੰਦੇ ਨੂੰ ਟਿੱਚ ਨਹੀਂ ਸਮਝਦੇ, ਇਸ ਕਰਕੇ ਨਹੀਂ ਉਹ ਆਏ। ਪਰ ਜੇ ਤੂੰ ਹੁਣ ਵਾਰ ਵਾਰ ਬਕਵਾਸ ਮਾਰਨ ਨੂੰ ਨਹੀਂ ਨਾ ਹਟੇਗਾ, ਤਾਂ ਫਿਰ ਤੂੰ ਆਪਣਾ ਜਲੂਸ ਕਢਾਏਗਾ, ਸਮਝ ਗਿਆ, ਹਟ ਜਾ। ਐਲੀ ਮਾਂਗਟ ਬਾਰੇ ਤੂੰ ਬਕਵਾਸ ਮਾਰੀ, ਤੇਰਾ ਉਹਨੇ ਚੱਕਿਆ ਕੀ ਆ? ਏ ਕੇ ਬਾਰੇ ਪੁੱਠਾ ਬੋਲਿਆ, ਉਹਨੇ ਤੇਰਾ ਚੱਕਿਆ ਕੀ ਆ? ਓਏ ਤੂੰ ਚੀਜ਼ ਕੀ ਆ? ਮੈਨੂੰ ਇਹ ਨਹੀਂ ਸਮਝ ਆਉਂਦੀ ਅੱਜ ਤੱਕ ਤੈਨੂੰ ਆਪਣੇ ਵਾਲੇ ਕੀ ਥੱਲੇ ਲਿਖਣ ਲੱਗ ਜਾਂਦੇ ਆ ਵੀ ਉਹ ਫਲਾਣਾ ਵਰਸਿਸ ਗੁਰਜੰਟ, ਉਹ ਵਰਸਿਸ ਗੁਰਜੰਟ, ਉਹ ਵਰਸਿਸ ਗੁਰਜੰਟ। ਦੋਸਤੋ ਨਾ ਕਰੋ, ਆਪ ਹੀ ਸਾਲਿਆ ਤੂੰ ਕਹਿੰਦੇ ਆਪਣਾ ਤੇਰੇ ਇਹਦੇ ਪਹਿਲਾਂ ਜਿਹੜੇ ਵਿਊ ਵਧੇ ਹੋਏ ਆ ਨਾ, ਜਿਹੜੇ ਤਾਂ ਲਾਈਕ ਆ, ਇਹਨਾਂ ਨੂੰ ਅਨਲਾਈਕ ਕਰੋ ਪਹਿਲਾਂ। ਦੋਸਤੋ ਤੁਸੀਂ ਸਿਆਣੇ ਬੰਦੇ ਹੋ, ਸਿਆਣੇ ਬਣੋ, ਰਿਕੁਐਸਟ ਆ,
ਦੋਸਤੋ ਬਾਕੀ ਮੇਰੇ ਵੱਲੋਂ ਜੇ ਕੋਈ ਕਿਸੇ ਨੂੰ ਮਾੜਾ ਚੰਗਾ ਬੋਲਿਆ ਗਿਆ ਹੋਵੇ ਮੇਰੇ ਵੀਰੋ ਮੇਰੇ ਵੱਲੋਂ ਹੱਥ ਬੰਨ ਕੇ ਬੇਨਤੀ ਹੈ ਮੈਨੂੰ ਮਾਫ਼ ਕਰਿਓ, ਪਰ ਬਾਈ ਮੇਰੇ ਤੋਂ ਰਿਹਾ ਨਹੀਂ ਗਿਆ। ਇਹ ਬਹੁਤ ਬਕਵਾਸ ਮਾਰਿਆ, ਇਹ ਗੁਰਦਾਸ ਮਾਨ ਸਾਹਿਬ ਬਾਰੇ ਜਿਹੜਾ ਬੋਲਿਆ ਨਾ ਆਪਣੇ ਤੋਂ, ਉਹ ਤਾਂ ਜਮਾਂ ਹੀ ਨਹੀਂ ਬਰਦਾਸ਼ਤ ਹੋਇਆ। ਸਿਆਣੇ ਬਣੋ ਵੀਰੇ, ਜਿਉਂਦੇ ਵੱਸਦੇ ਰਹੋ, ਤਰੱਕੀਆਂ ਕਰੋ ਵੀਰੇ, ਖੁਸ਼ੀਆਂ ਵੰਡੋ ਅਤੇ ਖੁਸ਼ੀਆਂ ਦਿਓ ਸਾਰਿਆਂ ਨੂੰ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਸਰਬੱਤ ਦਾ ਭਲਾ ਹੋਵੇ, ਵਾਹਿਗੁਰੂ ਮਿਹਰ ਕਰੇ ਇਸ ਪੰਜਾਬ 'ਤੇ ਸਾਰਿਆਂ 'ਤੇ। ਸਿਆਣੇ ਬਣੋ, ਲੜਾਈਆਂ ਝਗੜਿਆਂ ਤੋਂ ਦੂਰ ਹੋਵੋ। ਗੈਂਗ ਵਾਰਾਂ 'ਚ ਜੈਕਸ ਵਾਈ ਜੈਡ 'ਚ ਕੁਛ ਨਹੀਂ ਰੱਖਿਆ ਵੀਰੇ, ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ, ਪਿਆਰ ਦਿਓ, ਪਿਆਰ ਲਵੋ। ਬਾਕੀ ਇਹਨੂੰ ਮੈਂ ਇੱਕ ਵਾਰ ਫਿਰ ਕਹਿੰਦਾ, ਤੈਨੂੰ ਮੈਂ ਮਿਲੂ ਹੁਣ, ਤੈਨੂੰ ਦੱਸਤੀ ਗੱਲ ਗਰਜੰਟ ਸਿਆ, ਤੈਨੂੰ ਮੈਂ ਮਿਲੂ। ਜਿਉਂਦੇ ਵੱਸਦੇ ਰਹੋ ਵੀਰੇ।